ਜੀ ਮੈਂ ਜ਼ਿਕਰ ਕਰ ਰਿਹਾ ਸੀ ਥੋੜੀ ਦੇਰ ਪਹਿਲੇ ਕਿ ਸਾਡੇ ਕੋਲ ਬੜੇ ਪਿਆਰੇ ਸਾਡੇ ਲਿਸਨਰ ਹੈ ਕੋ 95 ਦੇ ਔਰ ਜਿਨ੍ਹਾਂ ਨੇ ਮੈਨੂੰ ਫਸਟ ਟਾਈਮ ਤੋਂ ਹੌਸਲਾ ਦਿੱਤਾ ਮੈਂ ਚੇਸ ਸਰ ਉਹਨਾਂ ਦੇ ਕੁਝ ਕਲਮਾਂ ਸੀ ਲਾਗੇ ਨੇਮ ਸਾਹਿਬ ਤੁਸੀਂ ਕਮੈਂਟਸ ਤੇ ਮੇਰੇ ਟੀਵੀ ਵੀ ਕੀਤੇ ਸਿੱਧਲੀ ਵੀ ਕੀਤੇ ਪਿਆਰ ਜਾਂ ਜਿਹਦੇ ਪਿਆਰ ਛੜ ਗਏ ਕਿ ਸੀਗਾ ਸੁਣਾ ਦੇ ਲੋ ਜੀ ਲਤੀਫਾ ਤੁਹਾਡੇ ਥੱਤੀ ਨਜ਼ਰੇ ਗੱਲ ਸੁਣੋ ਬਾਅਦ ਸ਼ਾਨੀ ਦੀ ਗੱਲ ਸੁਣੋ ਬਾਅਦ ਸਰ ਯਾਰ ਮੈਂ ਬਲੈਕ ਕਰ ਬਦਲਵਾ ਲਓ ਯਾਰ ਮੈਂ ਬਾਹਰ ਗੱਲਾਂ ਸੁਣਾ ਲਓ ਤਸ਼ਰੀਫ ਲਿਆਉਂਦੇ ਨੇ ਕਿਉਂਕਿ ਮੈਂ ਕੁਝ ਮਹੀਨੇ ਪਹਿਲੇ ਆਊਟ ਆਫ ਕੰਟਰੀ ਜਾਣ ਦਾ ਪ੍ਰੋਗਰਾਮ ਬਣਾਇਆ ਫੋਨ ਕਾਲ ਕਰਕੇ ਕਹਿੰਦੀ ਹੈ ਨਾ ਕਿ ਅਸੀਂ ਦੁਆ ਕਰਨੀ ਹੈ ਕਿ ਅੱਲਾਹ ਤਾਲਾ ਸਾਨੂੰ ਆਜ਼ਾਦ ਵਰਗਾ ਬੇਟਾ ਦੇਵੇ ਤੇ ਮੈਨੂੰ ਆਪਣੇ ਆਪ ਨੂੰ ਦੇਖ ਕੇ ਸ਼ਰਮ ਆਉਂਦੀ ਮੈਂ ਕਹਿੰਦਾ ਜ਼ਾਹ ਤੇਰੇ ਤੋਂ ਵੀ ਚੰਗੀ ਗੱਲ ਹੈ ਹੀ ਨਹੀਂ ਪਤਾ ਨਹੀਂ ਲੋਕ ਤੈਨੂੰ ਕਿਉਂ ਪਸੰਦ ਕਰਦੇ ਮੁਹੱਬਤ ਦੇ ਮਾਂ ਜੀ ਬਹੁਤ ਸ਼ੁਕਰੀਆ ਬਹੁਤ ਬਹੁਤ ਔਰ ਅਸੀਂ ਮਿਊਜ਼ਿਕ ਸੁਣਨੇ ਆ ਕੁਝ ਟੇਸਟੀ ਜੀ ਅਸ ਜਾਨ ਬਰੀ ਸਾਹਿਬ ਕੋਲੋਂ ਬਾਕੀ ਕੋਲੋਂ ਤੇ ਹਿਰਦੇ ਰਹਿਣਗੇ
ਇੱਕ ਆਸ ਦੀ ਹੋ ਵੀ ਇੱਥੋਂ ਨਿਕਲ ਗਈ।